चलो पानी पी लो, सिर दे लगे जे इधर। लिया यार नाले जाना नहीं तेरी दुकान ते आज। दुकान ते तो मेरा जानो जी नहीं करन दिया ते। क्यों? उसे मुंडा है गई यार, मुंडा सामने तो सारा काम की लोड़ा जान दी। तन मैं एक गल कमा, तू ही आप जाया करो दुकान ते। क्यों? के ते अन्ना विश्वास करना चंगी गल नहीं हुंदी। ओ यार उनु किन्ना चिर हो गया काम करदे नु, मुंडे नु सारा काम सांभ लैंदा है जिम्मेवारी नाल। ते के दे दिल दा की पता किरे वेले बेईमान हो जाए। मैं एवें टेंशन लई जावां? ए गल तन मैं तां कहनी आ क्योंकि एक बार साडे नाल इदां हो चुका वा। की गल होई सी? डैडी जी ने ना सांझी जमीन लई गी अपने खास दोस्त दे नाल मिल के, ते पैसे भी अद्धे अद्धे सी दोनों ने किते। पर जदों रजिस्ट्री दा टाइम आया ना, उन्हों का दोस्त कला ही चल गया ही रजिस्ट्री करवा जमीन की, तो बाद फिर ना उन्होंने पैसा मिलया तो ना ही जमीन मिली। उन्होंने कर्जा भी चुकया ही इस जमीन वास्ते। जी फिर तो बड़ा माड़ा होया यार, मैनू भी रखना चाहिए वाकई गेड़ा थोड़ा बहुत दुकान पर है ना। करजा चुक के ना उन्होंने जमीन लिखी गई वाली, फिर उन्होंने को करजा नहीं दिता गया, उन्होंने फिर आत्महत्या कर ली ही। चल कोई गल नहीं, तू रो ना, ठीक है? कोई नहीं मैं जाऊंगा यार, फिर मैं जाके उन्होंने दुकान पर। कोई नहीं तू रो ना, कुछ नहीं होता, चल जो हो गया मैं हैगा ना तेरे नाल। कोई नहीं मैं फिर हमने रेडी हो गया नहा धो के, तो दुकान तो होके आना, ठीक है? मैं भी जाना ते दाले कह रहे ना मैं दुकान दिखानी है। चल ठीक है फिर हो जा तैयार, तू भी तेन भी ले जाना वा, ठीक है? ठीक है मैं तो तैयार ही हाँ। चल फिर मैं नहा धो के पग पुग बन ला तो फिर चलते हैं। चलो जल्दी करो, कितना टाइम लाना तो ही। बस मैं रेडी हाँ। चलो फिर चलिए। तो वो सच मैं मनोज नु फोन कर देना पे, दुकान ते आउन लगे हैं। तो मनोज नु कल ही फोन करना तो ही, कितने चिर बाद चले जाए। जे हुण उहनू फोन करके गए ना तो उहने जे कोई गलती भी कीती होई ना चुकन्ने हो जाणा उहने, कोई ना कोई एडजस्टमेंट कर दूगा विच। फिर फायदा की होना तुहाडे जाण दा, सगों उहनू देखो सही काम करन दिया कि नहीं। ਇਹਦਾ ਮਤਲਬ ਅੱਜ ਫਿਰ CID ਵਾਂਗੂ ਛਾਪਾ ਮਾਰਨਾ ਹੈ। ਹਾਂਜੀ ਚੱਲ ਠੀਕ ਹੈ, ਇੱਦਾਂ ਹੀ ਕਰਦੇ ਹਾਂ ਫਿਰ, ਉੱਦਾਂ ਹੀ ਜਾ ਕੇ। ਚਲ ਠੀਕ ਹੈ, ਆ ਲਓ ਆਪਣਾ ਫੋਨ। ਲਿਆ ਆ ਜਾ। ਚਲੋ ਕਿੱਥੇ ਲਾਇਆ ਉਹ ਕੈਂਪਸ ਦਾ ਅਤੇ ਗੌਰਵ ਦਾ ਮਾਲ? ਵੀਰ ਜੀ ਇਹ ਆਇਆ ਸੀ ਗੌਰਵ ਦਾ ਮਾਲ, ਅਤੇ ਕੈਂਪਸ ਦਾ ਉਹ ਉੱਪਰ ਲਾਇਆ, ਖਾਣੇ 'ਚ ਲਾਇਆ ਸੀ ਮੈਂ। ਅੱਛਾ ਅੱਛਾ, ਇਹ ਤਾਂ 100 ਪੀਸ ਆਏ ਸੀ ਨਾ? ਹਾਂਜੀ। ਅਤੇ ਕਿੰਨੇ ਕੁ ਸੇਲ ਹੋਏ ਇਹਦੇ? ਇਸ 'ਚ ਕੁਛ 40 ਕੁ ਪੀਸ ਸੇਲ ਹੋ ਗਏ ਆ ਕੈਂਪਸ ਦੇ, ਅਤੇ ਗੌਰਵ ਦੇ ਵੀ ਇੰਨੀ ਕੁ ਹੋ ਗਏ ਸੇਲ ਹੋ ਗਏ। ਅੱਛਾ, ਇਹ ਤਾਂ ਨਾ ਨਵਾਂ ਡਿਜ਼ਾਈਨ ਭੇਜਿਆ ਸੀ, ਸਹੀ ਸੇਲ ਨਿਕਲ ਗਈ ਫਿਰ? ਮੈਂ ਬਹੁਤ ਵਧੀਆ ਸੇਲ ਨਿਕਲੀ ਵੀਰ ਜੀ। ਅਤੇ ਬਿੱਲ ਬੁੱਲ ਕਿੱਦਾਂ ਕੱਟਿਆ ਸੀ ਨਾ ਸਾਰਿਆਂ ਦਾ? ਹਾਂ ਵੀਰ ਜੀ, ਬਿੱਲ ਕੱਟੇ ਸੀ ਥੋੜ੍ਹੇ ਜਿਹੇ ਵੀਰ ਜੀ ਉਹਨਾਂ ਦੇ ਬਿੱਲ। अच्छा अच्छा अच्छा, वो बिल बुक लिया के दिखा हाँ भला। ओके भाई, मैं तुम्हें बिल बुक लिया के दाना। अच्छा अच्छा, आ भी नवा माल आया वा। अच्छा दुकान तो वधिया वैसे ਤੁਹਾਡੀ? हाँ दुकान वधिया ना। हाँ जी चल कोई ना, आते जाते रहा करा। ठीक है। ਉਹ ਆਇਆ ਨਹੀਂ ਤੁਹਾਡਾ ਮਨੋਜ ਅਜੇ ਤੱਕ? ਕਿੰਨਾ ਟਾਈਮ ਹੋ ਗਿਆ? ਆ ਜਾਂਦਾ ਆ, ਬਿੱਲ ਬੁੱਕ ਲੱਭਣ ਡਿਆ ਹੋਣਾ ਆ।
ਲੱਭਣ ਦੇ ਹੁਣ ਬਿੱਲ ਕੱਟ ਕੇ ਦੇਈਦਾ ਟੇਬਲ ਤੇ ਪਈ ਹੋਣੀ ਬਿੱਲ ਬੁੱਕ ਉਹ 'ਚ ਕੀ ਲੱਭਣਾ ਚੱਲ ਆ ਜਾਂਦਾ ਆ ਜਾਂਦਾ ਲੈ ਆਈ ਗਿਆ ਆਈ ਲੈਂਦੀ ਬੁੱਕ ਅੱਛਾ ਮਨੋਜ ਜੀ ਵੀ ਤੂੰ ਯਾਰ ਕਹਿਣ ਡਿਆ 40 ਪੀਸ ਵਿਗੇ ਆ ਆ ਬਿੱਲ ਤੂੰ 10 ਹੀ ਕੱਟਿਆ ਕੋਲੰਬਸ ਦੇ ਜੀ ਬਾਕੀ 30 ਪੀਸਾਂ ਦਾ ਬਿੱਲ ਕਿੱਥੇ ਭਾਈ ਉਹ ਭਾਈ ਮੈਨੂੰ ਸੰਦੀਪ ਤੇਰੀ ਗੱਲ ਸਹੀ ਸੀਗੀ ਜੋ ਤੂੰ ਕਹਿਣ ਡਈ ਯਾਰ ਮੈਂ ਸਾਡੀ ਦੁਕਾਨ ਛੱਡ ਕੇ ਚੱਲ ਜਾਂਦਾ ਤੇਰੇ ਸਿਰ ਤੇ ਤੇ ਤੂੰ ਪਿੱਛੋਂ ਆਹ ਚੀਜ਼ਾਂ ਕਰਨ ਡਿਆ ਵਾ ਚੱਲ ਕੋਈ ਨਹੀਂ ਤੇਰੇ ਨਾਲ ਤਾਂ ਮੈਂ ਬਾਅਦ 'ਚੋਂ ਕਰਦਾ ਗੱਲ ਲੈ ਜਾ ਉੱਤੇ ਹੁਣ ਬਿੱਲ ਵੇਖਿਆ ਨਾ ਆਪ ਆਇਆ ਕਰੋ ਦੁਕਾਨ 'ਤੇ ਰੋਜ਼ ਸੰਦੀਪ ਥੈਂਕ ਯੂ ਯਾਰ ਮੈਂ ਤਾਂ ਸੱਚੀ ਐਵੇਂ ਭਰੋਸਾ ਕਰਕੇ ਬੈਠਾ ਸੀਗਾ ਮੈਨੂੰ ਪਤਾ ਨਹੀਂ ਵੀ ਇੱਦਾਂ ਕਰੂਗਾ ਇਹ ਹੁਣ ਪਤਾ ਨਹੀਂ ਹੁਣ ਮੈਂ ਚੰਗੀ ਤਰ੍ਹਾਂ ਕਢਾ ਕੇ ਵੇਖੂੰਗਾ ਤੁਹਾਨੂੰ ਹੁਣ ਘਰ ਛੱਡ ਕੇ ਚੰਗੀ ਤਰ੍ਹਾਂ ਸਾਰਾ ਕਢਾ ਕੇ ਵੇਖੂੰਗਾ ਕੀ ਪਤਾ ਕਿੰਨੇ ਲੱਖਾਂ ਦਾ ਕਿੰਨੇ ਘਾਟਾ ਕਰਤਾ ਆ ਆਹ ਤਾਂ ਥੋੜ੍ਹਾ ਜਿਹਾ ਪਤਾ ਲੱਗਾ ਚਲੋ ਆਪਾਂ ਚੱਲਦੇ ਹਾਂ ਚਲੋ ਆ ਜਾਓ ਟੈਨਸ਼ਨ ਪਾਤੀ ਯਾਰ ਤਜਿੰਦਰ ਨੂੰ ਨਾ ਰੋਜ਼ ਜਾਂਦੇ ਰਿਹਾ ਕਰੋ ਤੁਸੀਂ ਹਾਂ ਹਾਂ ਨਹੀਂ ਮੈਂ ਹੁਣ ਯਾਰ ਜਾਂਦਾ ਰਿਹਾ ਕਰੂੰਗਾ ਦੁਕਾਨ ਤੇ ਭਰੋਸਾ ਨਹੀਂ ਕਰੀਦਾ ਕਿਸੇ ਤੇ ਇੰਨਾ ਵਿਸ਼ਵਾਸ ਕਰਕੇ ਬੈਠੇ ਜੇ ਤੁਸੀਂ ਤੇ ਹੁਣ ਵੀ ਅੱਜ ਉਹਨੂੰ ਫੋਨ ਕਰ ਦਿੰਦੇ ਹੋ ਉਹਨੇ ਕਿੱਥੇ ਪਤਾ ਲੱਗਣ ਦੇਣਾ ਸੀ ਲਿਆ ਯਾਰ ਇੱਕ ਗਲਾਸ ਪਾਣੀ ਪਿਆ ਫਟਾਫਟ ਲਿਆਉਣੀ ਆ ਆ ਲੈ ਪਾਣੀ ਮੈਂ ਜਾਣਾ ਫਿਰ ਦੁਕਾਨ ਤੇ ਹੁਣ ਤੁਸੀਂ ਕੀ ਕਰਨ ਜਾਣਾ ਉਹਦਾ ਹਿਸਾਬ ਕਿਤਾਬ ਨਹੀਂ ਕਰਨਾ ਚੰਗੀ ਤਰ੍ਹਾਂ ਮੈਂ ਤੈਨੂੰ ਛੱਡਣ ਆਇਆ ਹੈਗਾ ਵੀ ਚੱਲ ਹੁਣ ਉੱਥੇ ਕੀ ਖਿਲਾਰਾ ਪਾਉਣਾ ਹੈ ਜਾ ਕੇ ਵੇਖਦਾ ਨਾ ਕੀ ਪਤਾ ਉਹਨੇ ਹੋਰ ਕੀ ਚੰਨ ਚਾੜੇ ਆ ਉੱਥੇ ਆਹ ਤਾਂ ਜੇ ਨਿੱਕੀ ਜਿਹੀ ਗਲਤੀ ਨਿਕਲੀ ਆ ਅਜੇ ਹੁਣ ਸਟੋਕ ਲਿਆਂਦਾ ਆ ਉਹ 'ਚ ਘਪਲਾ ਕੀਤਾ ਇਹਨੇ ਅਤੇ ਹੋਰ ਜਾ ਕੇ ਪੂਰੀ ਖਬਰ ਲਿਆ ਕੇ ਆਉਂਦਾ ਵਾ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਸਵੇਰ ਦਾ ਚੰਗਾ ਹੋਇਆ ਤੇਰੀ ਗੱਲ ਸੁਣ ਲਈ ਮੈਂ ਚੱਲ ਠੀਕ ਆ ਮੈਂ ਉਹਨਾਂ ਨੂੰ ਰੋਟੀ ਰੋਟੀ ਮੈਂ ਆ ਕੇ ਖਾਂਦਾ ਫਿਰ ਠੀਕ ਆ ਆ ਗਏ ਜੇ ਕੀ ਗੱਲ ਹੋਈ ਸੀ ਗੱਲ ਕੀ ਹੋਣੀ ਯਾਰ ਸਾਰਾ ਕੁਝ ਖਤਮ ਹੋ ਗਿਆ ਮਤਲਬ ਯਾਰ ਉਹਦੇ ਮੈਂ ਜਦੋਂ ਪੁਰਾਣੇ ਬਿੱਲ ਕਢਾ ਕੇ ਵੇਖੇ ਆ ਉਹਨੇ ਤਾਂ ਬੜਾ ਘਪਲਾ ਕੀਤਾ ਮੁੰਡੇ ਨੇ ਐਵੇਂ ਨਹੀਂ ਜਦੋਂ ਮੈਂ ਜਾਂਦਾ ਸੀ ਤਾਂ ਭਾਜੀ ਭਾਜੀ ਹੁੰਦੀ ਸੀ ਭਾਜੀ ਤੁਹਾਡੇ ਲਈ ਚਾਹ ਲੈ ਕੇ ਆਵਾਂ ਭਾਜੀ ਤੁਹਾਡੇ ਲਈ ਆਹ ਕਰਕੇ ਆਵਾਂ ਆ ਤਾਂ ਤੁਸੀਂ ਸੋਚਦੇ ਸੀ ਬੜਾ ਇਮਾਨਦਾਰ ਆ ਕਿੰਨੀ ਤਾਰੀਫ ਕਰਦਾ ਮੇਰੀ ਸਾਰਾ ਕੰਮ ਸਾਂਭੀ ਫਿਰਦਾ ਯਾਰ ਐਵੇਂ ਨਹੀਂ ਲੋਕੀ ਕਹਿੰਦੇ ਜਿਹੜੇ ਬਹੁਤੇ ਮੂੰਹ ਦੇ ਮਿੱਠੇ ਹੁੰਦੇ ਆ ਨਾ ਉਹਨਾਂ ਕੋਲੋਂ ਵੀ ਬਚ ਕੇ ਰਹਿਣਾ ਚਾਹੀਦਾ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਹੁਣ ਮੈਂ ਕੀ ਕਰਾਂ ਦੱਸ 4 ਲੱਖ ਦਾ ਘਾਟਾ ਨਿਕਲਿਆ 4 ਲੱਖ ਦਾ ਹੁਣ ਕੱਢ ਦੇਣਾ ਫਿਰ ਉਹਨੂੰ ਨੌਕਰੀ ਤੋਂ ਭਜਾ ਤਾ ਉਹਨੂੰ ਮੈਂ ਘਰ ਮੈਂ ਤੈਨੂੰ ਕਹਿ ਕੇ ਆਇਆ ਵੀ ਸ਼ੁਕਰ ਕਰ ਵੀ ਮੈਂ ਪੁਲਿਸ ਕੇਸ ਨਹੀਂ ਕਰਨ ਡਿਆ ਹੁਣ ਮੈਂ ਦੁਕਾਨ ਬੰਦ ਕਰਕੇ ਆਇਆ ਹੋਰ ਕੋਈ ਮੁੰਡਾ ਲੱਭਦੇ ਹਾਂ ਅਤੇ ਮੈਂ ਆਪ ਵੀ ਹੁਣ ਪੂਰਾ ਗੇੜਾ ਰੱਖਿਆ ਕਰੂੰਗਾ ਦੁਕਾਨ 'ਤੇ ਹਾਂਜੀ ਹੁਣ ਆਪੇ ਜਾਇਆ ਕਰੋ ਰੋਜ਼ ਹੀ ਚਲੋ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਨਾਲੇ ਅੱਗੇ ਤੋਂ ਧਿਆਨ ਰੱਖਿਓ ਇਹੋ ਜਿਹੇ ਲੋਕਾਂ ਦਾ ਅਤੇ ਜੇ ਤੁਸੀਂ ਕਹਿੰਦੇ ਜੇ ਤਾਂ ਮੈਂ ਵੀ ਤੁਹਾਡੇ ਨਾਲ ਬੈਠ ਜਾ ਕਰਾਂਗੀ ਦੁਕਾਨ 'ਤੇ ਨਹੀਂ ਨਹੀਂ ਕੋਈ ਗੱਲ ਨਹੀਂ ਸੰਦੀਪ ਮੈਂ ਆਪ ਹੀ ਹੁਣ ਥੋੜ੍ਹਾ ਜਿਹਾ ਗੇੜਾ ਰੱਖਿਆ ਕਰੂੰਗਾ ਹਾਂਜੀ ਗੇੜਾ ਕੀ ਰੱਖਣਾ ਮੈਂ ਆਪ ਹੀ ਸਾਂਭਿਆ ਕਰੂੰਗਾ ਹੁਣ ਸਾਰਾ ਠੀਕ ਹੈ ਚਲੋ ਤੁਸੀਂ ਬੈਠੋ ਮੈਂ ਰੋਟੀ ਲੈ ਕੇ ਆਉਣੀ ਤੁਹਾਡੇ ਵਾਸਤੇ ਚੱਲ ਠੀਕ ਹੈ ਮੈਂ ਵੀ ਫਰੈਸ਼ ਹੋ ਜਾਂਦਾ ਹਾਂ ਹਾਂਜੀ ਪਹਿਲੀ ਵਾਰੀ ਘਾਟਾ ਪਿਆ ਇੰਨਾ ਨਹੀਂ ਚੰਗਾ ਭਲਾ ਕੰਮ ਚੱਲਣ ਡਿਆ ਸੀ ਸਾਰਾ ਮੌਸਮ ਹੁਣ ਕਾਫੀ ਫਰਕ ਪੈ ਗਿਆ ਹਾਂਜੀ ਸਿਆਲ ਸਹੀ ਰਹਿੰਦੇ ਗਰਮੀਆਂ 'ਚ ਤੇ ਹੁਣ ਬੁਰੀ ਹਾਲਤ ਹੋਇਆ ਕਰਨੀ ਕੀ ਹੋਇਆ ਇੱਕ ਮਿੰਟ ਮੈਂ ਹੈਲੋ
ਕਿਹਦਾ ਫੋਨ ਹੀ ਯਾਰ ਤੂੰ ਪੁੱਛ ਕੇ ਕੀ ਲੈਣਾ ਕਿਹਦਾ ਫੋਨ ਹੀ ਨਹੀਂ ਉੱਪਰ ਸੁਖੀ ਲਿਖਿਆ ਹੈ ਨਾ ਤਾਂ ਕਰਕੇ ਪੁੱਛਣ ਨਹੀਂ ਮੈਂ ਯਾਰ ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਆ ਤੈਨੂੰ ਕੀ ਲੱਗੇ ਸੁਖੀ ਕੌਣ ਆ ਤੇ ਕੌਣ ਨਹੀਂ ਤੂੰ ਆਪਣੇ ਕੰਮ ਵੱਲ ਧਿਆਨ ਦੇ ਹਾਂ ਚਲੋ ਠੀਕ ਹੈ ਫਿਰ ਮੇਰਾ ਕਿੰਨਾ ਮਨ ਖਰਾਬ ਆ ਸਵੇਰ ਦਾ ਤੈਨੂੰ ਪਤਾ ਤਾਂ ਕੀ ਹੋਇਆ ਵਾ ਤੇ ਹੁਣ ਦੂਟ ਪਟਾਂ ਦੇ ਸਵਾਲ ਪੁੱਛ ਕੇ ਮੇਰਾ ਹੋਰ ਦਿਮਾਗ ਖਰਾਬ ਕਰੀ ਜਾਣ ਦੀ ਚਾਹ ਤਾਂ ਪੀ ਲਓ ਹੁਣ ਕਿੱਦੇ ਚੱਲੇ ਜੇ ਸੰਦੀਪ ਇੱਕ ਵਾਰੀ ਤੈਨੂੰ ਸਮਝ ਨਹੀਂ ਲੱਗਦੀ ਮੈਂ ਕਿਹਾ ਆ ਨਾ ਵੀ ਹਰ ਗੱਲ ਦੱਸਣੀ ਮੈਨੂੰ ਜ਼ਰੂਰੀ ਨਹੀਂ ਹੈ ਤੇ ਮੈਨੂੰ ਅੱਜ ਦੀ ਕਿੰਤੂ ਪਰੰਤੂ ਜੀ ਨੇ ਪਸੰਦ ਨਹੀਂ ਹੈ ਬਹੁਤੀ ਆਪਣੇ ਹਿਸਾਬ ਨਾਲ ਰਹਿ ਚਾਹ ਪੀਣੀ ਤੇ ਪੀ ਲਾ ਮੈਂ ਚੱਲਿਆ ਵਾਂ ਦੱਸ ਦੋ ਮੇਰੀ ਗੱਲ ਤਾਂ ਸੁਣੋ ਰੁਕੋ ਇੱਕ ਮਿੰਟ ਸੰਦੀਪ ਤੈਨੂੰ ਮੈਂ ਉੱਪਰ ਵੀ ਕਿਹਾ ਸੀ ਨਾ ਯਾਰ ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਨਹੀਂ ਹੈ ਤੂੰ ਮੇਰੇ ਫਿਰ ਪਿੱਛੇ ਪਿੱਛੇ ਆਈ ਜਾਣ ਦੀ ਆ ਪਹਿਲਾਂ ਮੈਂ ਤੁਹਾਨੂੰ ਇੱਦਾਂ ਪੁੱਛਦੀ ਸੀ ਉਦੋਂ ਤਾਂ ਦੱਸ ਦਿੰਦੇ ਸੀ ਹੁਣ ਕੀ ਹੋ ਗਿਆ ਕਿ ਫੋਨ ਆਉਣ ਤੇ ਤੈਨੂੰ ਦੱਸਣਾ ਜ਼ਰੂਰੀ ਨਹੀਂ ਆ ਵੀ ਕੀ ਹੋ ਗਿਆ ਚੰਗਾ ਤੇ ਫਿਰ ਵੀ ਚੱਲੇ ਕਿੱਥੇ ਜੇ ਤਾਂ ਦੱਸ ਦੋ ਯਾਰ ਤੂੰ ਛੱਡ The subscriber is currently switched off. Please try our... ਪਰ ਨਹੀਂ ਕਿੱਥੇ ਗਏ ਫੋਨ ਨਹੀਂ ਚੁੱਕਦੇ ਪਏ ਇਸ ਸਮੇਂ ਉਪਭੋਗਤਾ ਦਾ ਮੋਬਾਈਲ ਸਵਿਚ ਆਫ ਹੈ ਸਾਢੇ 12 ਹੋ ਗਏ ਆ ਹੁਣ ਕੀ ਕਰਾਂ ਮੈਂ ਪਤਾ ਨਹੀਂ ਕਿੱਥੇ ਚਲ ਗਏ ਹੋਣੇ ਬੰਦਾ ਫੋਨ ਹੀ ਚੁੱਕ ਕੇ ਦੱਸਦੇ ਵੀ ਮੈਂ ਇੱਥੇ ਹਾਂ ਚਾਹੇ ਇੰਨਾ ਟਾਈਮ ਲੱਗਣਾ ਕੀ ਕਰਾਂ ਹੁਣ ਮੈਂ ਇਕੱਲੀ ਮੰਮੀ ਨੂੰ ਫੋਨ ਕਰਕੇ ਵੇਖਦੀ ਹਾਂ ਹੈਲੋ ਮੰਮੀ ਜੀ ਹਾਂ ਸੰਦੀਪ ਸਭ ਕੁਝ ਠੀਕ ਤੇ ਹੈ ਅੱਧੀ ਰਾਤ ਮੈਨੂੰ ਫੋਨ ਕਰਨ ਡਈ ਆ ਜਿੰਦਰ ਘਰ ਨਹੀਂ ਆਇਆ ਅਜੇ ਤੱਕ ਹੈਂ ਕਿੱਥੇ ਗਿਆ ਦੁਕਾਨ ਤੋਂ ਨਹੀਂ ਆਇਆ ਅਜੇ ਤੱਕ ਨਹੀਂ ਮੰਮੀ ਜੀ ਦੁਕਾਨ ਤੋਂ ਤਾਂ ਆ ਗਏ ਸੀ ਕਿਸੇ ਨਾ ਸੁੱਖੀ ਦਾ ਫੋਨ ਆਇਆ ਸੀ ਤੇ ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਗਏ ਨੇ ਹਾਂ ਪੁੱਤ ਕੋਈ ਕੰਮ ਪੈ ਗਿਆ ਹੋਣਾ ਫੋਨ ਕਰਕੇ ਉਹਨੂੰ ਪੁੱਛ ਲਾ ਫੋਨ ਤਾਂ ਮੈਂ ਦੋ ਤਿੰਨ ਵਾਰੀ ਟਰਾਈ ਕੀਤਾ ਵਾ ਤੇ ਉਹ ਸਵਿਚ ਆਫ ਆਈ ਜਾਣ ਦਿਆ ਵਾ ਹਾਂ ਪੁੱਤ ਸੁੱਖੀ ਨੂੰ ਫੋਨ ਕਰਕੇ ਫਿਰ ਪੁੱਛ ਲਾ ਉਹ ਨਹੀਂ ਮੈਨੂੰ ਪਤਾ ਕਿ ਸੁੱਖੀ ਕੌਣ ਆ ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਨਾ ਕਿ ਸੁੱਖੀ ਕੌਣ ਆ ਅੱਗੋਂ ਟੁੱਟ ਕੇ ਪੈ ਗਏ ਕਿੰਨਾ ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਨਹੀਂ ਆ ਹੈ ਸੰਦੀਪ ਤਜਿੰਦਰ ਪਹਿਲੇ ਵੀ ਇਦਾਂ ਕਰਦਾ ਹੁੰਦਾ ਸੀ ਤੂੰ ਤਾਂ ਮੈਨੂੰ ਕਦੀ ਦੱਸਿਆ ਹੀ ਨਹੀਂ ਤੂੰ ਤਾਂ ਕਹਿੰਨੀ ਮੈਨੂੰ ਰਾਣੀਆਂ ਵਾਂਗ ਰੱਖਦਾ ਮੰਮੀ ਜੀ ਮੈਂ ਤਾਂ ਤੁਹਾਨੂੰ ਸੱਚ ਹੀ ਕਹਿੰਨੀ ਸੀ ਇਹਦਾ ਤਾਂ ਮੇਰੇ ਨਾਲ ਪਹਿਲੀ ਵਾਰੀ ਹੋਇਆ ਵਾ ਕਿ ਤਜਿੰਦਰ ਮੇਰੇ ਨਾਲ ਇਸ ਤਰੀਕੇ ਨਾਲ ਬੋਲਿਆ ਹੁਣ ਕੋਈ ਨਾ ਕੋਈ ਵਜ੍ਹਾ ਤਾਂ ਹੋਏਗੀ ਸੰਦੀਪ ਕੋਈ ਨਾ ਕੋਈ ਅੰਦਾਜ਼ਾ ਤਾਂ ਹੋਏਗਾ ਤੈਨੂੰ ਮੰਮੀ ਜੀ ਇੱਕ ਤਾਂ ਉਹਨਾਂ ਨੂੰ ਨਾ ਦੁਕਾਨ 'ਚ ਬਹੁਤ ਘਾਟਾ ਪਿਆ ਵਾ ਜਰਾ ਮੁੰਡਾ ਸਾਰਾ ਕੰਮ ਸਾਂਭਦਾ ਹੈ ਨਾ ਉਹ ਹੇਰਾ ਫੇਰੀ ਕਰ ਗਿਆ ਉਹਨਾਂ ਨਾਲ ਮੈਨੂੰ ਲੱਗਦਾ ਵੀ ਪੁੱਤ ਇਸੇ ਕਰਕੇ ਤੇਰੇ ਨਾਲ ਟੈਨਸ਼ਨ 'ਚ ਇੱਦਾਂ ਬੋਲਿਆ ਹੋਣਾ ਹਾਂਜੀ ਪਹਿਲਾਂ ਤਾਂ ਸਭ ਕੁਝ ਠੀਕ ਸੀ ਪਰ ਫੋਨ ਆਉਣ ਤੋਂ ਬਾਅਦ ਨਾ ਇੱਕਦਮ ਹੀ ਚੇਂਜ ਹੋ ਗਏ ਉਹ ਪਤਾ ਨਹੀਂ ਕੀ ਹੋਇਆ ਪੁੱਤ ਤੂੰ ਟੈਨਸ਼ਨ ਨਾ ਲੈ ਚੁੱਪ ਕਰਕੇ ਤੇ ਸੌਂ ਜਾ ਆਪੇ ਵਾਹਿਗੁਰੂ ਮਿਹਰ ਕਰੇਗਾ ਆਪੇ ਆ ਜਾਣਾ ਉਹਨੇ ਕੋਈ ਗੱਲ ਨਹੀਂ ਫਿਕਰ ਨਾ ਕਰ ਤੂੰ ਪੁੱਤ ਵਾਹਿਗੁਰੂ ਅੱਗੇ ਅਰਦਾਸ ਕਰ ਠੀਕ ਆ ਮੰਮ ਜੀ ਤੁਸੀਂ ਵੀ ਸੋ ਜਾਓ ਮੈਂ ਵੀ ਵੇਖਦੀ ਹਾਂ ਲੰਮੇ ਪੈਕੇਜ ਜੇ ਨੀਂਦ ਆਉਂਦੀ ਹੈ ਤੇ ਚਲੋ ਠੀਕ ਆ ਪੰਜ ਵਜੇ ਤਜਿੰਦਰ ਹੀ ਆਏ ਹੋਣੇ ਆ ਕਿੱਥੇ ਗਏ ਸੀਗੇ ਮੈਨੂੰ ਦੱਸ ਕਿਉਂ ਨਹੀਂ ਗਏ ਕਹਿੰਦਾ ਫੋਨ ਚੁੱਕਣ ਦਾ ਹੀ ਕੱਲ ਪਤਾ ਕਿੰਨੀ ਟੈਨਸ਼ਨ ਹੋਈ ਮੈਨੂੰ ਯਾਰ ਤੂੰ ਜਦੋਂ ਮੈਂ ਗਿਆ ਉਦੋਂ ਵੀ ਇਹੋ ਸਵਾਲ ਹੁਣ ਫਿਰ ਇਹੋ ਸਵਾਲ ਪਰੇ ਹੋ ਪਾਣੀ ਲਿਆ ਤੁਹਾਡੇ ਵਾਸਤੇ ਰੋਟੀ ਖਾਧੀ ਤੁਸੀਂ
ਬੋਲੋ ਕੁਝ ਤੇ ਲਿਆਵਾਂ ਯਾਰ ਤੂੰ ਫੇਰ ਮੇਰਾ ਦਿਮਾਗ ਖਾਣ ਲੱਗ ਗਈ ਆ ਸੌਂ ਲੈਣ ਦੇ ਮੈਨੂੰ ਨੀਂਦ ਆਈ ਆ ਮੈਂ ਤਾਂ ਰੋਟੀ ਦਾ ਪੁੱਛਣੀ ਆ ਸੁੱਖੀ ਲੈਟ ਤਾਂ ਬੰਦ ਕਰ ਦੇ ਸੁੱਖੀ ਸੁੱਖੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇਹ ਸਾਡੀ ਵੈਬ ਸੀਰੀਜ਼ ਚੱਲਦੀ ਪਈ ਆ ਜੀ ਹੁਣ ਸੁਪਨੇ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੋਵੇਗੀ ਅਤੇ ਜਿਨ੍ਹਾਂ ਨੇ ਇਹਦਾ ਪਹਿਲਾ ਐਪੀਸੋਡ ਨਹੀਂ ਦੇਖਿਆ ਉਹ ਵੀ ਜਾ ਕੇ ਜ਼ਰੂਰ ਦੇਖ ਲੈਣ ਅਤੇ ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਆ ਉਹ ਥੱਲੇ ਕਿਤੇ ਰੈੱਡ ਕਲਰ ਦਾ ਬਟਨ ਹੋਏਗਾ ਉਸ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਇਹਦਾ ਕੋਈ ਵੀ ਪੈਸਾ ਨਹੀਂ ਲੱਗਦਾ ਬਿਲਕੁਲ ਫ੍ਰੀ ਆ ਅਤੇ ਜਿਨ੍ਹਾਂ ਨੇ ਸਾਡਾ ਦੂਸਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਨਾ ਤਾਜ ਸੰਦੀਪ ਅਤੇ ਉਹ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਉਹਦਾ ਮੈਂ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਦੇ ਦੂੰਗਾ ਉਸ 'ਤੇ ਵੀ ਇੱਕ ਵੈਬ ਸੀਰੀਜ਼ ਚੱਲਦੀ ਪਈ ਆ ਜੀ ਮੇਰਾ ਘਰ ਵਾਲਾ ਬਾਹਰ ਅਤੇ ਉਹਨੂੰ ਵੀ ਤੁਸੀਂ ਸਾਰੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ ਅਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਅਜੇ ਤੱਕ ਜਾ ਕੇ ਨਹੀਂ ਵੇਖੀ ਉਹ ਵੀ ਸਾਰੇ ਜਣੇ ਜਾ ਕੇ ਜ਼ਰੂਰ ਦੇਖ ਲਿਓ ਮੇਰਾ ਘਰ ਵਾਲਾ ਬਾਹਰ ਅਤੇ ਇੰਸਟਾਗ੍ਰਾਮ 'ਤੇ ਵੀ ਸਾਨੂੰ ਫੋਲੋ ਕਰ ਲਿਓ ਇੰਸਟਾਗ੍ਰਾਮ ਆਈ ਡੀ ਆ ਜੀ tajinder.sandeep ਅਤੇ ਇਸੇ ਤਰ੍ਹਾਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਅਤੇ ਅੱਗੇ ਵੀ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਕਨਸੈਪਟ ਲੈ ਕੇ ਆਉਂਦੇ ਰਹਾਂਗੇ ਅਤੇ ਚੰਗਾ ਜੀ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।